गुरु आमद गुरु नानक आमद दी खुशियां नू मुख रखते हुए जिहड़े असीं अज इकत्तर होए आ फतेह का जवाब फतेह नाल प्रवान करना। वाहिगुरु जी का खालसा वाहिगुरु जी की फतेह। तुसीं हुणे कीर्तन सरवण कर रहे से असीं गुरपुरब जिहड़ा पिछले हफ्ते मनाया भी सी गुरद्वारे च तद तों लैके हुण तिकर इस गुरद्वारे विच भी पूरी दुनिया विच गुरु नानक साहब के प्रकाश पुरब दीआं गल्लां एनुअल रैवल ते जिहड़ी हुंदीआं ने हो रही ने। क्वेश्चन ये उठता हैगा कि जब असीं प्रकाश पुरब लैने जिहड़ा कि सिक्खी का वर्ड हैगा प्रकाश पुरब, प्रकाश तो भाव है चानना, इलिमिनेशन कोई ज्ञान की गल एंटर होनी अपनी लाइफ के। हुणे भी बच्चे कीर्तन कर रहे थे उहदे विच भी उन्होंने जिहड़ा पहला वन ऑफ द कीर्तन वॉज, जे मैं अज भी तुसीं सवेरे आ रहे होंगे सवेरे उठे होंगे देखे होना बाहर धुंद सीगी, कि धुंद चकण की गल हो रही है, मिट्टी धुंद जग चानण होवा। जे डाउट्स लाइफ में अजे भी है भाई विजेत्र सिंह होना ने गुरपुरब वाले दिन कथा की सी गुरु ग्रंथ साहब न मुख रख के जिथे दस्या सीगा कि मेन परपज उदन की सीगा गुरु अर्जन साहब के शब्दों में सी कि बलियो चिराग फ्रेज यूज हुई है जिहड़ा हुणे नेरे नू दूर करने वाले शब्द पढ़िया गया सी, उदन चिराग एक बलिया सीगा भाव एक लाइट ऑन की गई सी। लाइट ऑन करने तो भाव हुंदा रोशनी दिती गई सी कि जीवन जीवन दे विच बंदा करे की। फिर माई क्वेश्चन टू ऑल ऑफ यू, मैं अपने आप नू भी पुछ रहा संगती लैवल से भी, तो परसनल लैवल से भी अपने आप नू पुछी असी, डिड एनीथिंग लाइट अप सिंस लास्ट वेंसडे, या असी इनू सिर्फ रस्मी लैवल से ही असी गुरपुरब मना रहे हैं। जे कोई चिराग साडे विच भी नहीं बल रहा, इफ नथिंग इज लाइटिंग अप द वे वी थिंक द वे वी एक्ट, कोई नवा सिस्टम नहीं समझ आ रहा, गुरु नानक साहब की लाइफ नू किवें फील करना जे नहीं पता लग रहा, फिर ये गुरपुरब एक रस्मी लैवल का हो जूगा जिहड़ा कि असी एनुअली करते हैं। अदरवाइज सानू ये चिराग अपने विच किवें बालना इहदे बारे बड़ा जबरदस्त लैवल से सोचना पैना, इहदे विच किस लैवल की गुरु नानक साहब नाल किस लैवल से मैं जुड़ा, केड़ी मेरी वो फीलिंग होवे। कल्ले फलसफे दे लैवल ते भी असीं नहीं जुड़ सकते, काफियां नूं पता ही है गुरु नानक साहब ने की कीता फॉर एग्जाम्पल, बट असीं उहनूं एक फिलोसफी दे लैवल ते भी रिड्यूस नहीं कर सकते। अर्लीअर थोड़ी जी गल हुई सी, मैं उहनूं विस्तार विच कहां कि इकबाल ने जब गुरु नानक साहब नूं डिस्क्राइब किया वो कहिंदा कि हिंदुस्तान ते होर भी बड़ियां कौमां आईयां ने, बड़े पैगंबर आए सी, बड़े रोशनी लैके आए सी, कहिंदे बुद्ध भी आया सीगा, बारिश रहमत हुई पर जमी काबिल ना थी, कहिंदे जब बुद्धिज्म भी इंडिया विच लैंड होया रहमत हुई मतलब ग्रेस हुई पर जमी काबिल ना थी, लेकिन जिहड़ी जमी सीगी जिहड़े लोकी सीगे ओह अजे तैयार नहीं सीगे थॉट लैण लई। क्यों नहीं तैयार सी उहदा रीजन भी नाल दे रहा, कहिंदा क्योंकि जो ब्राह्मण हैगा बैठा हिंदुस्तान विच उसको ख्याले फलसफे पर नाज था, उहनूं इहना ही बड़ा प्राइड हो गया जी मेरी फिलोसफी तगड़ी आ। सिखां नूं भी कद कुछ इदां तां नहीं हो गया कि साडी फिलोसफी तगड़ी आ पर साडी फीलिंग बिल्कुल ही खत्म हो गई होवे गुरु नानक प्रति। जे असीं भी कल्ले फलसफे की गल करते हैं कि साडे बुजुर्ग इदां दे सीगे ते साडा गुरु ग्रंथ साहिब इन्ना तगड़ा साडा थॉट इन्ना तगड़ा, जे साडे विच जे ओह चिराग नहीं जल रहा फिर असीं भी अजे काबल नहीं हैगे आ गुरु नानक नूं अपनाउण लई। इस तरह का भी कुछ इहदा ढुकदा मीनिंग बनता। उहदे विच कविता विच इकबाल दसदा अगे जाके कहिंदा कि जिहड़े डे ड्रीमर सीगे ना हिंदुस्तान दे विच, असीं हिंदुस्तान दा एग्जाम्पल हुण अपने दे भी अप्लाई करिए, जिहड़े असीं डे ड्रीमरस इत्थे भी बैठे हाँ, काश इदां दा होवे, काश पंजाब विच साडे प्रिजनर्स बाहर आ जाण, काश गुरद्वारा साडा होर सुधार हो जावे, इलैक्शन ना होण, काश वाले स्टेटमेंट्स, डे ड्रीमिंग, उहदे बारे कुछ करना नहीं बट एक्सपैक्ट करना कि कुछ चेंज हो जाए। कहिंदे इहो जिहे बंदिआं नूं झुंझोण के गुरु नानक साहब ने की कीता सी, फिर उठी तौहीद की पंजाब से, हिंद को मर्दे कामिल ने जगाया ख्वाब से। ख्वाब होंदी है ड्रीमिंग्स, कल्ला ड्रीम करना उहदे बारे कुछ करना नहीं। मर्दे कामिल लिखता इस्लाम दे विच मर्दे कामिल ब्लैसफमी हैगी मुहम्मद साहब तो अलावा किसी होर नूं कहण लई, बट इकबाल ने ये लफ्ज गुरु नानक साहब लई वरते ने कि गुरु नानक साहब इस करके सक्सैसफुल ने। कहिंदे इस्लाम भी सक्सैसफुल नहीं होया, बुद्धिज्म भी सक्सैसफुल नहीं होया हिंदुस्तान दे विच, फलसफे दे लैवल ते सिखी नहीं सक्सैसफुल जिवें असीं बना लिया हैगा। कहिंदे क्योंकि जिहड़े डे ड्रीमर सीगे जिहड़े सोचदे हुंदे सी कि कुछ होवे कोई करे आके,
काश ये चीजा चेंज हो जान, उन्होंने झंझोड़ के गुरु नानक साहब ने उन्होंने काबल बनाता कि वह आप ही करने जोगे बन जान। दिस इज वट गुरु नानक वॉज, दिस इज वट गुरु नानक इज। सानू देखना पो कि असी जब यह जे पुरपुर गुरपुरब मनाने साढ़े विच केड़ी रोशनी एंटर होवे, केड़ा ज्ञान एंटर होवे, ताकि असी भी उस काबल बन सकीए जिहड़े अपने आले दुआले दीआं रियालिटीज़ नूं चेंज कर सकीए। इस रियालिटीज़ नूं एक नुकते तो देखना तरीका कि गुरु नानक साहब ने किहड़े लैवल ते रियालिटीज़ नूं चेंज कीता सी। जे असी वाकई गुरु नानक साहब नूं फील करना, वी हैव टू लुक एट हिज लाइफ, डिमेंशन ऑफ हिज लाइफ, हिज रिलेशनशिप्स इन लाइफ। तो उहदे विच मैं महबूब साहब दे जे लफ्ज़ वरतां, उह कहिंदे ने मैं गुरु नानक साहब नूं देखण लई ना उन्होंने चार रिश्तियां विचों उन्हां नूं देखो। एक रिश्ता हैगा कहिंदे गज़ब दा, गज़ब हुंदा जिथे अमेजमेंट भरिया हुंदा। कहिंदे जिहड़े उस वेले दे योगी सीगे, वी विल कॉल दैट इंटलैक्चुअल्स ऑफ द टाइम, जिहड़े क्लेम करदे सी कि साडे कोल फाइनल आंसर्स हैगे ने लाइफ दी फिलोसफी दे, तगड़े आंसर्स हैगे ने। एक इंटलैक्चुअल ट्रेडिशन सीगा हिंदुस्तान दी परंपरा दे विच। कहिंदे उन्हां दे नाल गुरु नानक साहब किस तरीके नाल डील कर रहे ने। सिद्ध गोष्ठ बाणी तो है ही है, उस तो अलावा भी बड़ा कुछ साढ़े को गुरु ग्रंथ साहब के ही तो भाई गुरदास दियां वारां विच भी, जिथे पता लग रहा कि एक जब डिबेट चलती है उदा एक सिविल लैवल से सिविलिटी के लैवल से किमें डील करना, साडा डिसएग्रीमेंट्स तुहानू पता ही है किमें असीं डील करते हैं। सिविलिटी के लैवल से जो डील कर भी लेंदे ने इंटलैक्चुअल्स फॉर एग्जाम्पल, या जिहड़े अपने आप नूं वड्डे स्पिरिचुअल थॉट के लैवल से समझते हैं, वो गुरु नानक साहब ने जो उन्होंने ओवरपावर किया अमेजमेंट कहिंदे उदा पैदा होंदी है। वो फिर एक नानक मता बन गया सी गोरख मता। वक्ती लैवल ते जिहड़ा इंटलैक्चुअल्स हैगे ने, देखो अज दा योगी नहीं कबूल कर रहा गुरु नानक नूं, इत्थों सानू पता लग रहा कि जिहड़े इंटलैक्चुअल लैवल ते कल्ले खड़े ने उन्हां नाल असीं किवें डील करना, गुरु नानक पातशाह ने किस अमेजमेंट विच भावें अचल बटाले बह के किया। जे तुसीं जाओ अगली बार बटाले दे नेड़े उत्थे भी देखियो, उत्थे भी गुरुद्वारा बनिया। इट्स एन अमेजिंग थिंग कि इंटलैक्चुअल्स दे नाल जिहड़े बड़े वायलेंट किस्म दे हुंदे ने इंटलैक्चुअली स्पीकिंग, उन्होंने नाल असीं किवें डील करना, यह गुरु नानक साहब की लाइफ सानू सिखा रही है। अज असीं इंटलैक्चुअल्स नाल किवें डील करिए, अज जिहड़े साडे इंटलैक्चुअल डिफरेंसिस ने उन्हां नाल किवें डील करिए, या तां रकाबगंज वांगू डील कर लिए, या रिचमंड हिल वांगू डील कर लिए, या गुरु नानक साहब वांगू डील कर लिए। दैट्स एन ऑप्शन गिवन टू अस कि वक्ती लैवल से जो चीज़ों को हराना, जिवें योगी वक्ती लैवल से हारे सीगे, तां वड्डा थॉट, वड्डे लैवल की सिविलिटी, वो एक अमेजमेंट वाला तरीका गुरु नानक दा सीगा कि इंटलैक्चुअल्स दे नाल डिसएग्रीमेंट्स दे नाल किवें डील करना। दूसरे रिश्ते की गल फतेह दे लैवल ते देखण दी है। फतेह आपां नूं पता, आपां भी सारे जकारे लाने आ, देख देख फतेह कह दिंदे आ। फतेह इज विक्टरी, विक्टरी हुंदी किवें आ। इत्थे जद असीं बाबरी जलाल नाल उहनूं कंपेयर करदे आ, जिवें एक बाबे के एक बाबर के कहा जांदा हिस्टोरिकली स्पीकिंग, बाबर के नूं किवें फतेह कीता गुरु नानक साहब ने, जिहड़ा एक स्टेट हैगा जिहदी तुसीं बड़ी ब्यूटीफुल रेंडिशन अज भाई साहब कोलों सुनी आ, खून के सोहेले दी गल सुनी आ। जब स्टेट एक स्टेट स्पॉन्सर्ड ही नहीं करता, स्टेट टेररिज्म दा आप प्रतीक बन जावे, जदों जनानियां दी इज्जत लुटे, जदों पोलिटिकल प्रिजनर्स कट्ठे कर लवे, जदों रिलीजियस लीडर्स नाल कट्ठे होकर तुहानू ते मैनू कंट्रोल करन लग जावे, जिवें साडे नाल अज भी हो रहा हिंदुस्तान दे विच भी ते होर थावां ते भी, साडे ही रिलीजियस ते पोलिटिकल लीडर कट्ठे होकर सानू ही मरवा रहे ने। उत्थे गुरु नानक साहब दे अंगल तो सानू देखना पैना कि जब इस तरह का कतलेआम हो रहा होवे, जस इस किस्म दियां खून के सोहेले गाए जा रहे होण, उस वेले अगद पड़े सैतान हो जावे, जिहड़ा है कि शैतान जिहड़े ने सारा कुछ कर रहे ने, ते गुरु नानक साहब सानू सिखाउंदे ने कि जब बाबर ने भी जेल विच पाता ते बाबर नाल किवें डील करना। असली विक्टरी उह नहीं है कि गुरुद्वारे का इलैक्शन जित लैणा, असली विक्टरी इह आ जिहड़ा जेनोसाइड्स नू बंद करा देना, यह सानू सोचना पौ। असली विक्टरी वो नहीं है कि जे मैं असी एक परेड कट ली साल दे विच, असली विक्टरी यह नहीं है कि जो असी बना लिया ने, तुहानू पता छोटे छोटे लैवल से। वड्डी विक्टरी गुरु नानक साहब दे विच जद फतेह दे लैवल ते वो देख रहे ने। कहिंदे असली फतेह दुनिया विच उस वेले हुंदी आ जद लोकां दे इकनोमिक ते पोलिटिकल राइट्स प्रोटैक्ट किए जाते हैं, यह हैगा मतलब देग तेग फतेह का। देग इज इकनोमिक राइट्स, देगा जिहड़ा हुंदा वड्डा जिथे सारयां लई लंगर प्रशादे होण, इकनोमिक राइट्स।
ਫਤਿਹ ਤੇਗ ਹੁੰਦੀ ਹੈ ਤਲਵਾਰ ਪੋਲਿਟਿਕਸ ਦੀ ਨਿਸ਼ਾਨੀ ਹੈ ਉਹ ਜਦ ਲੋਕਾਂ ਦੇ ਫੰਡਾਮੈਂਟਲ ਰਾਈਟਸ ਇਕਨੋਮਿਕ ਤੇ ਪੋਲਿਟੀਕਲ ਰਾਈਟ ਫਤਿਹ ਹੋਣੇ ਸ਼ੁਰੂ ਹੁੰਦੇ ਨੇ ਗੁਰੂ ਨਾਨਕ ਸਾਹਿਬ ਨੇ ਇਸ ਕਿਸਮ ਦਾ ਰਾਜ ਚਲਾਇਆ ਸੀਗਾ ਜਿੱਥੇ ਪ੍ਰੋਟੈਕਟ ਕੀਤਾ ਜਾ ਸਕੇ ਇਹ ਗੱਲ ਸਾਨੂੰ ਗੁਰੂ ਗ੍ਰੰਥ ਸਾਹਿਬ ਵਿੱਚ ਸੱਤੇ ਬਲਵੰਡ ਹੋਣਾ ਦੀ ਵਾਰ ਵਿੱਚ ਆ ਜਾਂਦੀ ਹੈ ਨਾਨਕ ਰਾਜ ਚਲਾਇਆ ਸਚਕੋਟ ਸਤਾਣੀ ਨੀਵ ਦੇ ਕਿਵੇਂ ਚਲਾਇਆ ਸੀ ਉਹ ਰਾਜ ਉਸ ਤੋਂ ਪਹਿਲੀ ਲਾਈਨ 'ਚ ਆ ਗਿਆ ਕਿਉਂਕਿ ਗੁਰੂ ਨਾਨਕ ਪਾਤਸ਼ਾਹ ਹੈਡ ਵਟ ਹੀ ਹੈਡ ਦੈ ਗੁਣ ਦੈਵੀ ਗੁਣ ਸੀਗੇ ਉਹਨਾਂ ਵਿੱਚ ਡਿਵਾਈਨ ਕੁਆਲਿਟੀਜ਼ ਸੀਗੀਆਂ ਉਹ ਗੁਰ ਤੇ ਪਾਰ ਬ੍ਰਹਮ ਦਾ ਜਿਹੜਾ ਡਿਫਰੈਂਸ ਆ ਉਹ ਖਤਮ ਹੋ ਗਿਆ ਸੀ ਕਿਉਂਕਿ ਗੁਰੂ ਨਾਨਕ ਸਾਹਿਬ ਆਪ ਇੱਕ ਓੰਕਾਰ ਤੋਂ ਗੁਰਪ੍ਰਸਾਦ ਵਾਲੇ ਸਾਰੀਆਂ ਕੁਆਲਿਟੀਜ਼ ਉਹਨਾਂ ਦੀ ਲਾਈਫ ਵਿੱਚ ਆ ਗਈਆਂ ਸੀ ਇਹ ਆ ਫਤਿਹ ਲੈਣ ਦਾ ਤਰੀਕਾ ਵੱਡੀਆਂ ਲੜਾਈਆਂ ਨੂੰ ਲੜਨਾ ਵੱਡੀ ਲੜਾਈਆਂ ਨੂੰ ਲੜਨ ਦੀ ਤਿਆਰੀ ਕਰਨੀ ਵਿੱਚ ਬੇਸਿਕਲੀ ਇਜ਼ ਇਕਨੋਮਿਕ ਤੇ ਪੋਲੀਟੀਕਲ ਰਾਈਟਸ ਸਾਰੇ ਅਤਿਆਚਾਰ ਦੁਨੀਆ ਦੇ ਵਿੱਚ ਭਾਵੇਂ ਉਹ 2012 ਦੀ ਗੱਲ ਆ ਤੇ ਭਾਵੇਂ ਜਦ ਗੁਰੂ ਸਾਹਿਬ ਨੇ ਅਹਿਮਦਾਬਾਦ ਵਿੱਚ ਜਿਹੜਾ ਅੱਜ ਪਾਕਿਸਤਾਨ ਦੇ ਇਲਾਕੇ ਵਿੱਚ ਹੈ ਉਹਦੀ ਵਰਣਨ ਕੀਤਾ ਉਹ ਸਾਰੀ ਗੱਲ ਕੀ ਹੈਗੀ ਲੂਟਮਾਰ ਕਿਸ ਕਰਕੇ ਹੁੰਦੀ ਹੈ ਇਕਨੋਮਿਕ ਤੇ ਪੋਲੀਟੀਕਲ ਰਾਈਟਸ ਦੇ ਲਈ ਤੀਸਰਾ ਰਿਸ਼ਤਾ ਜਿਹੜਾ ਸਾਨੂੰ ਦੇਖਣ ਦੀ ਲੋੜ ਆ ਉਹ ਹੈਗਾ ਘਰ ਦਾ ਘਰ ਇਜ਼ ਨਾਟ ਜਸਟ ਅ ਹਾਊਸ ਯੂ ਨੋ ਦੈਟ ਅੰਗਰੇਜ਼ੀ ਦੀ ਕਹਾਵਤ ਵੀ ਹੈਗੀ ਯੂ ਨੋ ਦੇਰ ਇਜ਼ ਅ ਹਿਊਜ ਡਿਫਰੈਂਸ ਬਿਟਵੀਨ ਅ ਹੋਮ ਐਂਡ ਅ ਹਾਊਸ ਘਰ ਦੇ ਰਿਸ਼ਤੇ ਦੇ ਵਿੱਚ ਗੁਰੂ ਨਾਨਕ ਸਾਹਿਬ ਨੇ ਆਪਣੀ ਭੈਣ ਦੇ ਨਾਲ ਕਿਵੇਂ ਡੀਲ ਕੀਤਾ ਉਹਨਾਂ ਦੀ ਕੀ ਰਿਲੇਸ਼ਨਸ਼ਿਪ ਹੋਣੀ ਹੈ ਭੈਣ ਦੇ ਨਾਲ ਤੁਸੀਂ ਇਮੈਜਿਨ ਕਰੋ ਪੰਜਾਬੀ ਸੁਸਾਇਟੀ ਦੇ ਵਿੱਚ ਅੱਜ ਤੱਕ ਇਹ ਕਹਿ ਦਿੱਤਾ ਜਾਂਦਾ ਕਿ ਕੁੜੀ ਦੇ ਘਰ ਦਾ ਪਾਣੀ ਨਹੀਂ ਪੀਣਾ ਤੇ ਉਹ ਵਿਆਹੀ ਹੋਈ ਭੈਣ ਦੇ ਘਰ ਜਾ ਕੇ ਰਹਿ ਰਹੇ ਨੇ ਇੱਕ ਦੋ ਤਿੰਨ ਦਿਨ ਨਹੀਂ ਉੱਥੇ ਨੌਕਰੀ ਵੀ ਕਰਨ ਲੱਗੇ ਸੁਲਤਾਨਪੁਰ ਲੋਧੀ ਮਤਲਬ ਇਹ ਜਿਹੜੇ ਦੁਨੀਆ ਨੇ ਸਿਸਟਮ ਬਣਾਏ ਨੇ ਨਾ ਉੱਥੋਂ ਨਹੀਂ ਘਰ ਬਣ ਸਕਦਾ ਜੇ ਤੁਸੀਂ ਹੋਰਾਂ ਨੂੰ ਪਲੀਜ਼ ਕਰਨ ਲਈ ਬਣਾ ਰਹੇ ਹੋ ਗੁਰੂ ਨਾਨਕ ਸਾਹਿਬ ਦੀ ਆਪਣੀ ਫਾਦਰ ਦੇ ਨਾਲ ਮਹਿਤਾ ਕਾਲੂ ਜੀ ਦੇ ਨਾਲ ਕੀ ਰਿਲੇਸ਼ਨਸ਼ਿਪ ਆ ਇਹ ਵੀ ਸਾਨੂੰ ਦੇਖਣੀ ਪੈਣੀ ਹੈ ਪਿਓ ਨੇ ਚਪੇੜ ਮਾਰੀ ਵਾਪਸ ਨਹੀਂ ਮਾੜੀ ਬਟ ਆਪਣੀ ਕਲੈਰਿਟੀ ਡਿਵੈਲਪ ਕੀਤੀ ਕਿ ਅਸਲੀ ਕੰਮ ਕੀ ਨੇ ਕਰਨ ਵਾਲੇ ਬਿਕੋਜ਼ ਐਵਰੀਵਨ ਹਰੇਕ ਦੀ ਰਿਸਪੋਂਸਿਬਿਲਿਟੀ ਹੈ ਘਰ ਵਿੱਚ ਕੋਈ ਨਾ ਕੋਈ ਗੁਰੂ ਨਾਨਕ ਸਾਹਿਬ ਨੇ ਬੱਚਿਆਂ ਨੇ ਬਗਾਵਤ ਕੀਤੀ ਨਵਾਂ ਧਰਮ ਤਿੱਕਰ ਚਲਾਤਾ ਉਦਾਸੀ ਆਰਡਰ ਕਰਾ ਖੜਦਾ ਉਹਨਾਂ ਦੇ ਖਿਲਾਫ ਕਿਸ ਤਰ੍ਹਾਂ ਉਹ ਡੀਲ ਕਰ ਰਹੇ ਨੇ ਉਹਨਾਂ ਨਾਲ ਵੀ ਆਪਣੀ ਵਾਈਫ ਦੇ ਨਾਲ ਕਿਵੇਂ ਡੀਲ ਕਰ ਰਹੇ ਨੇ ਕੀ ਰਿਲੇਸ਼ਨਸ਼ਿਪ ਹੋਣੀ ਆ ਕਿ ਚਾਰ ਜਾਂ ਪੰਜ ਉਦਾਸੀਆਂ ਜਿਹੜੀਆਂ ਮੰਨੀਆਂ ਚਾਹੁੰਦੀਆਂ ਅੱਜ ਦੇ ਮੁਤਾਬਕ ਉਹ ਜਾ ਰਹੇ ਨੇ ਉਹਨਾਂ ਤੇ ਵੀ ਸੋ ਜਿਹੜਾ ਇੱਕ ਘਰ ਦਾ ਰਿਸ਼ਤਾ ਹੈਗਾ ਗੁਰੂ ਨਾਨਕ ਸਾਹਿਬ ਨੂੰ ਪਰਸਨਲ ਲੈਵਲ ਤੇ ਕਿਵੇਂ ਦੇਖੀਏ ਇਹਦੇ ਵੱਲ ਜ਼ਰੂਰ ਤਵੱਜੋ ਦਿਓ ਉਹਦੇ ਵਿੱਚੋਂ ਵੀ ਬੜੀਆਂ ਗਹਿਰਾਈਆਂ ਛੁਪੀਆਂ ਹੋਈਆਂ ਨੇ ਜਿਹਦੇ ਵਿੱਚੋਂ ਸਾਨੂੰ ਗੁਰੂ ਨਾਨਕ ਸਾਹਿਬ ਇੱਕ ਹਿਊਮਨ ਰੂਪ ਵਿੱਚ ਜਿਨ੍ਹਾਂ ਨਾਲ ਅਸੀਂ ਫੀਲ ਕਰ ਸਕਦੇ ਹਾਂ ਉੱਥੋਂ ਨਜ਼ਰ ਆਉਣੇ ਸ਼ੁਰੂ ਹੋਣਗੇ ਜਿਹੜੀ ਚੌਥੀ ਗੱਲ ਹੈਗੀ ਆ ਉਹ ਹੈਗੀ ਨਦਰ ਦੀ ਗ੍ਰੇਸ ਕਿਰਪਾ ਗੁਰਪ੍ਰਸਾਦ ਜਦ ਗੁਰੂ ਸਾਹਿਬ ਤੁਹਾਨੂੰ ਪਤਾ ਹਿਸਟੋਰੀਕਲੀ ਕਿ ਐਗਜ਼ਾਮਪਲ ਯੂਜ਼ ਕਰ ਲਈਏ ਇਹਦੇ ਵਿੱਚ ਕਿ ਗ੍ਰੇਸ ਜਿਹੜੀ ਹੈ ਉਹ ਕੀ ਹੈ ਕਿਉਂਕਿ ਅੱਜ ਕੱਲ੍ਹ ਵੀ ਇਹਦਾ ਬੜਾ ਕਨਫਿਊਜ਼ਨ ਚੱਲ ਰਿਹਾ ਆਪਾਂ ਕਹਿ ਦਿੰਦੇ ਹਾਂ ਜੀ ਜਦ ਗੁਰੂ ਕਿਰਪਾ ਕਰਨਗੇ ਮੈਂ ਕਰ ਲਾਂਗਾ ਇੱਦਾਂ ਅਸੀਂ ਗੁਰੂ ਨੂੰ ਬਲੇਮ ਕਰ ਦਿੰਦੇ ਹਾਂ ਜੇ ਕੋਈ ਕੁਝ ਕੰਮ ਨਾ ਕਰਨਾ ਹੋਵੇ ਐਕਚੁਅਲੀ ਗ੍ਰੇਸ ਦਾ ਰਿਸ਼ਤਾ ਕੀ ਹੈ ਗੁਰੂ ਨਾਨਕ ਸਾਹਿਬ ਦੀ ਲਾਈਫ ਵਿੱਚ ਤੁਹਾਨੂੰ ਪਤਾ ਜਦੋਂ ਮੁਲਤਾਨ ਗਏ ਸਾਖੀ ਦਾ ਤੁਹਾਨੂੰ ਪਤਾ ਮੈਂ ਰਿਪੀਟ ਨਹੀਂ ਕਰਾਂਗਾ ਬਟ ਇੱਥੇ ਇੱਕ ਮੈਂ ਹਿਸਟੋਰੀਕਲ ਫੈਕਟ ਦੱਸਣ ਦੀ ਗੱਲ ਕਰਾਂਗਾ ਕਿ ਜਦੋਂ ਮੁਲਤਾਨ ਗਏ ਉਹ ਆਮ ਪੀਰ ਨਹੀਂ ਸੀ ਜਿਨ੍ਹਾਂ ਨੂੰ ਮਿਲੇ ਸੀਗੇ ਦੇਖੋ ਕਈ ਜਿਹੜੇ ਸਪਿਰਚੁਅਲ ਬਣ ਜਾਂਦੇ ਨੇ ਉਹਨਾਂ ਨੂੰ ਲੱਗਦਾ ਕਿ ਅਸੀਂ ਤਾਂ ਬੜੇ ਗ੍ਰੇਸਟ ਹੈਗੇ ਹਾਂ ਸਾਨੂੰ ਵੀ ਲੱਗਣ ਲੱਗ ਜਾਂਦਾ ਕਿ ਇਹ ਤਾਂ ਜੀ ਪਹੁੰਚੇ ਹੋਣਗੇ ਉਹ ਸ਼ਮਜ਼ੇ ਤਬਰੀਜ਼ ਦੇ ਫੋਲੋਵਰ ਸੀਗੇ ਸ਼ਮਜ਼ੀ ਕਿਹਾ ਜਾਂਦਾ ਸੀ ਉਹਨਾਂ ਨੂੰ ਸ਼ਮਜ਼ੇ ਤਬਰੀਜ਼ ਉਹ ਆ ਜਿਹੜਾ ਜਲਾਲਉਦੀਨ ਰੂਮੀ ਅੱਜ ਵਰਲਡ ਦਾ ਵੱਡਾ ਪੋਇਟ ਮੰਨਿਆ ਜਾਂਦਾ ਪਰਜੀਅਨ ਦਾ ਉਹ ਤਾਂ ਗੁਰੂ ਸੀਗਾ ਸ਼ਮਜ਼ੇ ਤਬਰੀਜ਼ ਉਹਦੇ ਫੋਲੋਵਰਸ ਨੂੰ ਜਦ ਮੁਲਤਾਨ ਦੇ ਵਿੱਚ ਗੁਰੂ ਨਾਨਕ ਸਾਹਿਬ ਮਿਲੇ ਉਹਨਾਂ ਨੇ ਫਿਰ ਯੂ ਨੋ ਤੁਹਾਨੂੰ ਪਤਾ ਕਟੋਰੇ ਵਿੱਚ ਕਿੱਦਾਂ ਫਿਰ ਉਹਨਾਂ ਨੂੰ ਭੇਜਿਆ ਕਿ ਵੀ ਡੋਨਟ ਨੀਡ ਯੂ ਵੀ ਆਲਰੇਡੀ ਹੈਵ ਇਨਫ ਅੰਡਰਸਟੈਂਡਿੰਗ ਆਪਣੇ ਵਿੱਚ ਵੀ ਬੜੇ ਨੇ ਵੀ ਆਲਰੇਡੀ ਹੈਵ ਇਨਫ ਅੰਡਰਸਟੈਂਡਿੰਗ ਗੁਰੂ ਨਾਨਕ ਸਾਹਿਬ ਕਹਿ ਰਹੇ ਨੇ ਨਦਰ ਦੀ ਤਾਂ ਉੱਥੇ ਲੋੜ ਆ ਆਮ ਬੰਦੇ ਤਾਂ ਪਹਿਲਾਂ ਹੀ ਨਦਰ ਆ ਜਿਹੜਾ ਕਹਿੰਦਾ ਮੈਨੂੰ ਲੋੜ ਨਹੀਂ ਉਹਨੂੰ ਲੋੜ ਆ ਸਾਰਿਆਂ ਨੂੰ ਨਦਰ ਹੋ ਰਹੀ ਆ ਬਟ ਕਈ ਸਾਡੇ ਵਿੱਚ ਬੈਠੇ ਨੇ ਵੀ ਥਿੰਕ ਵੀ ਹੈਵ ਆਲ ਦੀ ਆਨਸਰਸ ਸਪੈਸ਼ਲੀ ਜਿਹੜੇ ਜ਼ਿਆਦਾ ਸਪਿਰਚੁਅਲ ਲੈਵਲ ਤੇ ਗਾਂ ਚਲੇ ਜਾਂਦੇ ਨੇ ਉਹਨਾਂ ਨੂੰ ਲੱਗਦਾ ਕਿ ਅਸੀਂ ਤਾਂ ਪਹੁੰਚ ਗਏ ਹਾਂ ਗੁਰੂ ਨਾਨਕ ਸਾਹਿਬ ਆਪਣੀ ਲਾਈਫ ਵਿੱਚ ਪਾਕ ਪਤਨ ਦੇ ਵਿੱਚ ਇਦਾਂ ਕਰਕੇ ਦਿਖਾ ਰਹੇ ਨੇ ਤੇ ਮੁਲਤਾਨ ਦੇ ਵਿੱਚ ਸਾਨੂੰ ਜਿਹੜੀਆਂ ਸਾਖੀਆਂ ਅਵੇਲੇਬਲ ਨੇ ਜਿਹੜੇ ਆਮ ਬੰਦੇ ਨਹੀਂ ਸੀ ਬੜੇ ਪਹੁੰਚੇ ਹੋਏ ਬੰਦੇ ਸੀਗੇ ਉਹਨਾਂ ਦਾ ਸੂਫੀ ਸੈਕਟ ਸੀਗਾ ਉਹਨਾਂ ਦੇ ਉੱਤੇ ਕਿਵੇਂ ਮਿਹਰ ਕਰ ਰਹੇ ਨੇ ਉਹਨਾਂ ਨੂੰ ਕਿਵੇਂ ਰਾਹ ਦਿਖਾ ਰਹੇ ਨੇ ਉਹਨਾਂ ਦੇ ਵਿੱਚ ਕਿਵੇਂ ਇਹ ਬਲਿਓ ਚਿਰਾਗ ਵਾੜਿਆ ਗਿਆਨ ਦੇ ਰਹੇ ਨੇ ਇਹ ਵੀ ਸਾਨੂੰ ਸਮਝਣ ਦਾ ਲੋੜ ਪੈਣੀ ਹੈ ਸਾਡੇ ਵਿੱਚ ਵੀ ਜੇ ਅੱਜ ਸਾਨੂੰ ਲੱਗ ਰਿਹਾ ਮੇਰੇ ਤੇ ਮਿਹਰ ਨਹੀਂ ਹੋ ਰਹੀ ਐਕਚੁਅਲੀ ਮਿਹਰ ਸਾਰੇ ਤੇ ਹੋ ਰਹੀ ਆ ਬਟ ਉਹਨਾਂ ਨੂੰ ਜ਼ਿਆਦਾ ਤਵੱਜੋ ਦੇਣ ਦੀ ਲੋੜ ਹੈ ਜਿਹਨਾਂ ਨੂੰ ਲੱਗਦਾ ਕਿ ਸਾਡੇ ਕੋਲ ਸਾਰੇ ਆਨਸਰ ਆ ਗਏ ਨੇ ਉਹਨਾਂ ਤੇ ਅਜੇ ਮਿਹਰ ਦੀ ਲੋੜ ਆ ਇਹੀ ਗੱਲ ਸਾਨੂੰ ਇਹ ਸਾਖੀ ਦਾ ਪ੍ਰਤੀਕ ਦੇ ਰਹੀ ਹੈ ਸੋ ਇਹ ਜੇ ਚਾਰ ਰਿਸ਼ਤਿਆਂ ਨੂੰ ਜਿਹਨੂੰ ਗਜ਼ਬ ਦਾ ਰਿਸ਼ਤਾ ਅਮੇਜ਼ਮੈਂਟ ਕਿਵੇਂ ਲਾਈਫ ਵਿੱਚ ਲੈ ਕੇ ਆਉਣੀ ਹੈ
ਅਮੇਜ਼ਮੈਂਟ ਇਜ਼ ਜਦ ਅਸੀਂ ਤੇ ਤੁਸੀਂ ਡਿਸਐਗਰੀਮੈਂਟਸ ਵਿੱਚ ਬੈਟਰ ਤਰੀਕੇ ਨਾਲ ਉਹਨੂੰ ਸਿਵਲ ਤਰੀਕੇ ਨਾਲ ਸੋਲਵ ਕਰਨਾ ਸਿੱਖ ਲੈਂਦੇ ਹਾਂ ਦੈਟਸ ਅਮੇਜ਼ਮੈਂਟ ਸਾਡੇ ਲਈ ਫਤਿਹ ਕੀ ਆ ਵਿਕਟਰੀ ਕੀ ਆ ਵਿਕਟਰੀ ਸਾਡੇ ਲਈ ਉਹ ਆ ਜਦ ਅਸੀਂ ਵਰਲਡ ਲੈਵਲ ਤੇ ਕੌਮੀ ਲੈਵਲ ਤੇ ਨੈਸ਼ਨਲ ਲੈਵਲ ਤੇ ਪੰਥਕ ਲੈਵਲ ਤੇ ਇਕਨੋਮਿਕ ਤੇ ਪੋਲੀਟੀਕਲ ਰਾਈਟਸ ਨੂੰ ਪ੍ਰੋਟੈਕਟ ਕਰਨ ਦੀਆਂ ਗੱਲਾਂ ਕਰਾਂਗੇ ਫਿਰ ਸਾਨੂੰ ਫਤਿਹ ਵੀ ਨਜ਼ਰ ਆਊਗੀ ਜਿਵੇਂ ਬਾਬਰ ਦੇ ਵੇਲੇ ਗੁਰੂ ਨਾਨਕ ਸਾਹਿਬ ਦੀ ਫਤਿਹ ਨਜ਼ਰ ਆ ਰਹੀ ਆ ਜਦ ਸਾਨੂੰ ਘਰ ਦੇ ਵਿੱਚ ਰਿਸ਼ਤੇ ਕਿਵੇਂ ਬਣਾਉਣੇ ਨੇ ਸਿਬਲਿੰਗਸ ਦੇ ਨਾਲ ਸਪਾਊਸਿਸ ਦੇ ਵਿੱਚ ਪੇਰੈਂਟਸ ਦੇ ਨਾਲ ਉਹ ਇੱਕ ਪਾਵਰਫੁਲ ਰਿਲੇਸ਼ਨਸ਼ਿਪ ਕਿਵੇਂ ਕਾਇਮ ਕਰਨੀ ਆ ਉੱਥੇ ਦੁਨੀਆਂ ਦੇ ਰੀਤੇ ਰਿਵਾਜ਼ਾਂ ਨੂੰ ਨਹੀਂ ਫੋਲੋ ਕਰਨਾ ਕਿਉਂਕਿ ਗੁਰੂ ਗ੍ਰੰਥ ਸਾਹਿਬ ਵਿੱਚ ਹੀ ਆ ਗਿਆ ਜਾਣੋ ਐਸੀ ਰੀਤ ਜਿਤ ਮੈਂ ਪਿਆਰਾ ਵਿਸਰੈ burn away those customs which take you away from your beloved hune shabad aaya si na ki tan tan kis vele tan tan keha si ga last shabad de vich jiddan ghar aa gaya ghar kive leke auna rab nu waheguru nu guru nu oh ta aauga je assi bachiyan naal apne parivar de vich wife de naal larger family de vich ghar de vich ਵਾਹਿਗੁਰੂ ਨੂੰ ਆਉਣਾ ਗੁਰੂ ਨਾਨਕ ਸਾਹਿਬ ਦਾ ਆਉਣਾ ਦੇਖਣਾ ਸ਼ੁਰੂ ਕਰਾਂਗੇ ਐਂਡ ਫੋਰਥ ਲੈਵਲ ਦੀ ਗੱਲ ਸੀਗੀ ਨਦਰ ਦੀ ਗ੍ਰੇਸ ਦੀ ਕਿ ਗ੍ਰੇਸ ਕੋਈ ਛੋਟੀ ਮੋਟੀ ਗੱਲ ਨਹੀਂ ਆ ਗ੍ਰੇਸ ਸਾਰਿਆਂ ਤੇ ਹੋ ਰਹੀ ਹੈ ਵੀ ਡੂ ਨਾਟ ਬਿਲੀਵ ਇਨ ਡਿਸਕ੍ਰਿਮੀਨੇਟਿੰਗ ਏਜੰਟ ਆਫ ਗੁਰੂ ਔਰ ਵਾਹਿਗੁਰੂ ਵੀ ਡੋਂਟ ਬਿਲੀਵ ਇਨ ਐਕਸਕਲੂਸਿਵਿਜ਼ਮ ਕਿ ਸਿਰਫ ਸਿੱਖਾਂ ਤੇ ਹੀ ਤੇ ਸਿਰਫ ਗੁਰਮੁਖਾਂ ਤੇ ਹੀ ਕੁਛ ਇਸ ਤਰ੍ਹਾਂ ਨਦਰ ਸਾਰਿਆਂ ਤੇ ਹੋ ਰਹੀ ਆ ਨਦਰ ਉਹਨਾਂ ਤੇ ਜ਼ਿਆਦਾ ਲੋੜ ਆ ਜਿਹੜੇ ਸੋਚਦੇ ਨੇ ਉਹਨਾਂ ਤੇ ਹੋਈ ਹੋਈ ਆ ਜਿਹੜੇ ਐਕਸਕਲੂਸਿਵਿਸਟ ਬਣ ਰਹੇ ਨੇ ਇਹ ਸਾਨੂੰ ਗੁਰੂ ਨਾਨਕ ਸਾਹਿਬ ਦੀਆਂ ਸਾਖੀਆਂ ਸਮਝਾ ਰਹੀਆਂ ਨੇ ਇਹਨਾਂ ਚੀਜ਼ਾਂ ਨੂੰ ਇਹਨਾਂ ਰਿਸ਼ਤਿਆਂ ਨੂੰ ਅਸੀਂ ਆਪਣੀ ਲਾਈਫ ਵਿੱਚ ਕਿਵੇਂ ਲੈ ਕੇ ਆਈਏ ਇਹਦੇ ਵੱਲ ਅਸੀਂ ਜ਼ਰੂਰ ਤਵੱਜੋ ਦੇਈਏ ਇਹ ਬਲਿਓ ਚ ਰਾਗ ਦੀ ਨਿਸ਼ਾਨੀ ਹੋਊਗੀ ਇਹਦੇ ਬਾਰੇ ਗੁਰੂ ਅਰਜਨ ਸਾਹਿਬ ਦੇ ਸਲੋਕ ਨੂੰ ਮੁੱਖ ਰੱਖ ਕੇ ਮੈਂ ਲਾਸਟ ਗੱਲ ਕਰਾਂਗਾ ਕਿ ਗੁਰੂ ਅਰਜਨ ਸਾਹਿਬ ਕਹਿ ਰਹੇ ਨੇ ਇਹ ਤੁਸੀਂ ਪਰਸਨਲੀ ਵੀ ਆਪਣੇ ਆਪ ਤੇ ਅਪਲਾਈ ਕਰਨ ਦੀ ਕੋਸ਼ਿਸ਼ ਕਰਿਓ ਤੇ ਸੰਗਤੀ ਰੂਪ ਵਿੱਚ ਕਲੈਕਟਿਵਲੀ ਵੀ ਅਸੀਂ ਕੋਸ਼ਿਸ਼ ਕਰੀਏ ਦੇਖਣ ਲਈ ਗੁਰੂ ਸਾਹਿਬ ਕਹਿ ਰਹੇ ਨੇ ਗੁਰੂ ਅਰਜਨ ਸਾਹਿਬ ਕਹਿੰਦੇ ਸਾਡਾ ਇੱਕ ਫਰੈਂਡ ਸੀ ਫਰੈਂਡ ਦਾ ਤੁਹਾਨੂੰ ਪਤਾ ਹੈਗਾ ਬਹੁਤ ਵਧੀਆ ਕੋਈ ਫਰੈਂਡ ਹੋਵੇ ਤੇ ਰਿਲੇਸ਼ਨਸ਼ਿਪ ਖਰਾਬ ਹੋ ਜਾਵੇ ਟੁੱਟ ਜਾਵੇ ਬਹੁਤ ਬੰਦਾ ਪਰੇਸ਼ਾਨ ਹੁੰਦਾ ਪਰਸਨਲ ਲਾਈਫ ਵਿੱਚ ਵੀ ਇਦਾਂ ਹੋ ਜਾਵੇ ਭਾਵੇਂ ਜਿਗਰੀ ਦੋਸਤ ਕੋਈ ਹੋਵੇ ਜਾਂ ਕੋਈ ਬਿਜ਼ਨਸ ਦੀ ਲੜਾਈ ਹੋਵੇ ਵਟ ਐਵਰ ਇਟ ਇਜ਼ ਹੁਣ ਇੱਥੇ ਕੌਮੀ ਲੈਵਲ ਤੇ ਲਾਈਫ ਦੇ ਲੈਵਲ ਤੇ ਪਰਸਨਲ ਲੈਵਲ ਤੇ ਦੇਖੋ ਉਹ ਕਹਿੰਦੇ ਨੇ ਮਿੱਤਰ ਪਿਆਰਾ ਨਾਨਕ ਜੀ ਮੈਂ ਛੱਡ ਗਵਾਇਆ ਦੈਟ ਆਈ ਹੈਡ ਅ ਫਰੈਂਡ ਛੱਡ ਗਵਾਇਆ ਮਤਲਬ ਹੁਣ ਤਾਂ ਗਈ ਉਹ ਰਿਲੇਸ਼ਨਸ਼ਿਪ ਖਤਮ ਹੋ ਗਈ ਹੈ ਖਰਾਬ ਹੋ ਗਈ ਹੈ ਆਈ ਹੈਡ ਅ ਫਰੈਂਡ ਐਂਡ ਯੂ ਨੋ ਹਾਊ ਪੇਨਫੁਲ ਇਟ ਇਜ਼ ਪਰਸਨਲੀ ਵੀ ਪੇਨਫੁਲ ਕਿੰਨਾ ਹੁੰਦਾ ਤਾਂ ਹੁਣ ਕਲੈਕਟਿਵਲੀ ਦੇਖੋ ਸਿੱਖਾਂ ਦੇ ਵਿੱਚ ਇੰਨਾ ਪੇਨ ਵੱਧ ਰਿਹਾ ਜੇ ਸਾਨੂੰ ਨਹੀਂ ਪਤਾ ਲੱਗ ਰਿਹਾ ਅਸੀਂ ਇਸ ਗੁਰਦੁਆਰੇ ਵਿੱਚ ਵੀ ਕੀ ਕਰੀਏ ਤੇ ਅਕਾਲ ਤਖਤ ਸਾਹਿਬ ਤੇ ਵੀ ਕੀ ਕਰੀਏ ਤੇ ਆਪਣੇ ਪ੍ਰਿਜ਼ਨਰਸ ਨੂੰ ਵੀ ਕਿਵੇਂ ਛੁਡਾਈਏ ਉਹਦਾ ਕੁਛ ਕਾਰਨ ਇਹ ਹੋ ਸਕਦਾ ਕਿ ਸਾਡੇ ਵਿੱਚ ਇਹ ਬਲਿਓ ਚਿਰਾਗ ਦੀ ਘਾਟ ਹੈਗੀ ਅਜੇ ਅਸੀਂ ਗੁਰੂ ਨਾਨਕ ਸਾਹਿਬ ਨੂੰ ਫੀਲ ਨਹੀਂ ਕਰ ਪਾ ਰਹੇ ਅਸੀਂ ਗੁਰੂ ਨਾਨਕ ਸਾਹਿਬ ਦੇ ਆਈਡੀਆਜ਼ ਨੂੰ ਐਂਟਰ ਨਹੀਂ ਕਰ ਰਹੇ ਆਪਣੀ ਸੁਰਤ ਦੇ ਵਿੱਚ ਕਿਉਂਕਿ ਇੱਥੇ ਗੁਰੂ ਅਰਜਨ ਸਾਹਿਬ ਦਾ ਸਟੇਟਮੈਂਟ ਹੈ ਮਿੱਤਰ ਪਿਆਰਾ ਨਾਨਕ ਜੀ ਮੈਂ ਛੱਡ ਗਵਾਇਆ ਆਈ ਹੈਡ ਅ ਫਰੈਂਡ ਆਈ ਹੈਵ ਲੋਸਟ ਦੈਟ ਫਰੈਂਡਸ਼ਿਪ ਹਾਊ ਡਿਡ ਆਈ ਲੂਜ਼ ਦੈਟ ਫਰੈਂਡਸ਼ਿਪ ਰੰਗ ਕੁਸੁੰਬੇ ਭੁੱਲੀ ਕੁਸੁੰਬਾ ਰੰਗ ਹੁੰਦਾ ਟੈਂਪਰਰੀ ਕਲਰ ਜਿਹੜਾ ਕਲਰ ਉੱਤਰ ਜਾਵੇ ਭਾਵੇ ਟੂ ਗੇਨ ਟੈਂਪਰਰੀਲੀ ਆਈ ਮੈਸਟ ਅਪ ਦਾ ਲੌਂਗ ਟਰਮ ਪਲਾਨ ਮਤਲਬ ਤੁਸੀਂ ਕਹਿ ਲਓ ਇੱਕ ਇਲੈਕਸ਼ਨ ਜਿੱਤਣ ਦੇ ਲਈ ਜਾਂ ਆਪਣਾ ਪੈਰ ਉੱਤੇ ਰੱਖਣ ਲਈ ਕਿਸੇ ਰਿਲੇਸ਼ਨਸ਼ਿਪ ਦੇ ਵਿੱਚ ਜਾਂ ਕੋਈ ਇਮੀਡੀਏਟ ਕੰਮ ਕਰਾਉਣ ਦੇ ਲਈ ਆਈ ਮੈਸਟ ਅਪ ਦਾ ਹੋਲ ਥਿੰਗ ਰੰਗ ਕੁਸੁੰਬੇ ਭੁੱਲੀ ਕੁਸੁੰਬਾ ਰੰਗ ਹੁੰਦਾ ਕੱਚਾ ਰੰਗ ਜਿਹੜਾ ਥੋੜੀ ਦੇਰ ਬਾਅਦ ਉੱਤਰ ਜਾਣਾ I lost a friendship, I had a great friendship because of the temporary affairs of life. Phir hoya ki ton sajjan ki keem na paundi ho tud bina dna lendi. Matlab eh ki jab is level te sadi stage aa jave, phir I am not worth anything. Koi sada mull nahi paanda. Hun apne aap nu te assi qaumi level te vi dekhiye ki je sada ajj nahi mull pa reha, je sade te ajj internal te external attacks ho rahe ne, je sanu nahi pata lag reha, oda kuch vadda karan Guru Arjan Sahib ਦੇ ਲਫ਼ਜ਼ਾਂ ਵਿੱਚ ਇਹ ਆ ਕਿ ਸਾਡੀ ਫਰੈਂਡਸ਼ਿਪ ਟੁੱਟੀ ਹੋਈ ਆ ਗੁਰੂ ਨਾਨਕ ਦੇ ਨਾਲ ਅਸੀਂ ਗੁਰੂ ਨਾਨਕ ਦੀ ਬੁੱਤ ਪੂਜਾ ਜ਼ਰੂਰ ਕਰਤੀ ਆ ਯਾ ਵੀ ਵਰਸ਼ਿਪ ਹਿਸ ਥਾਟ ਵੀ ਵਰਸ਼ਿਪ ਹਿਸ ਪੋਰਟਰੇਟ ਬਟ ਗੁਰੂ ਨਾਨਕ ਸਾਹਿਬ ਨਾਲ ਜਿਹੜਾ ਸਾਡਾ ਨੇਹ ਸੀ ਜਿਹੜਾ ਪਿਆਰ ਸੀਗਾ ਉਹ ਸਾਡਾ ਖਤਮ ਹੋਇਆ ਹੋਇਆ ਉਸ ਪਿਆਰ ਨੂੰ ਇਸ ਦੋਸਤੀ ਨੂੰ ਇਸ ਮਿੱਤਰਤਾ ਨੂੰ ਇਸ ਮੈਤਰੀ ਭਾਵ ਨੂੰ ਕਿਵੇਂ ਦੁਬਾਰਾ ਪੁਨਰ ਸੁਰਜੀਤ ਕਰਨਾ ਇਹਦੀ ਅੱਗ ਕਿਵੇਂ ਇਹਦੇ ਵਿੱਚ ਲਾਣੀ ਆ
ਇਸ ਫਾਇਰ ਨੂੰ ਕਿਵੇਂ ਬਾਲੀਏ, ਇਸ ਚਿਰਾਗ ਨੂੰ ਕਿਵੇਂ ਜਲਾਈਏ, ਇਹਦੇ ਬਾਰੇ ਅਸੀਂ ਜ਼ਰੂਰ ਤਵੱਜੋ ਦਈਏ, ਕਿਉਂਕਿ ਇਹਦੇ ਵਿੱਚ ਹੀ ਸਾਡੇ ਪਰਸਨਲ ਜਿਹੜੀਆਂ ਪੇਨਸ ਨੇ ਉਹਦੇ ਸਲਿਊਸ਼ਨਸ ਨੇ, ਇਹਦੇ ਵਿੱਚ ਹੀ ਸਾਡੇ ਜਿਹੜੇ ਸੰਗਤੀ ਜਾਂ ਕੌਮੀ ਪੇਨਸ ਨੇ ਉਹਦੇ ਸਲਿਊਸ਼ਨਸ ਨੇ। ਇਹ ਸ਼ਬਦ ਮੈਂ ਇਸ ਕਰਕੇ ਸ਼ੇਅਰ ਕਰ ਰਿਹਾ ਹੈਗਾ ਕਿਉਂਕਿ ਅਸੀਂ ਪ੍ਰਕਾਸ਼ ਪੁਰਬ ਕਹਿੰਦੇ ਹਾਂ, ਇਹਨੂੰ ਬਰਥਡੇ ਨਹੀਂ ਹੈ ਸਾਡਾ। ਅਸੀਂ ਗੁਰੂ ਨਾਨਕ ਸਾਹਿਬ ਦੇ ਬਰਥ ਨੂੰ ਨਹੀਂ ਸੈਲੀਬ੍ਰੇਟ ਕਰ ਰਹੇ ਜਦ ਅਸੀਂ ਸ਼ਬਦ ਵੀ ਪੜ੍ਹ ਰਹੇ ਹਾਂ। ਭਾਈ ਗੁਰਦਾਸ ਦੀ ਵਾਰਾਂ ਦਾ ਕੰਟੈਕਸਟ ਦੇਖਿਓ, ਉਹ ਸੈਲੀਬ੍ਰੇਟ ਕਰ ਰਹੇ ਨੇ ਜਦ ਗੁਰੂ ਨਾਨਕ ਸਾਹਿਬ ਦੇ ਥੋਟ ਨੇ ਇੱਕ ਛੋਟੇ ਮੋਟੇ ਥੋਟਸ ਨੂੰ ਖਤਮ ਕਰਤਾ, ਜਦ ਡਾਊਟਸ ਨੂੰ ਐਲੀਮੀਨੇਟ ਕਰਤਾ, ਜਦ ਧੁੰਦ ਨੂੰ ਖਤਮ ਕਰਤਾ, ਸੂਰਜ ਨਿਕਲਿਆ, ਸਿੰਘ ਨਿਕਲਿਆ, ਭਾਵੇਂ ਇੱਕ ਵੱਡਾ ਥੋਟ ਨਿਕਲਿਆ, ਇੱਕ ਰੋਸ਼ਨੀ ਨਿਕਲੀ ਜਿਹਨੇ ਸਾਰੇ ਜਗਤ ਨੂੰ, ਹਿੰਦੁਸਤਾਨ ਨੂੰ ਅਤੇ ਸਿੱਖਾਂ ਨੂੰ, ਅਤੇ ਵੈਸੇ ਸਾਨੂੰ ਕਹਿਣਾ ਵੀ ਚਾਹੀਦਾ ਸਿੱਖਾਂ ਦੇ ਗੁਰੂ ਨੇ, ਸਾਡੇ ਤਾਂ ਹੈ ਹੀ ਹੈ ਗੁਰੂ ਗ੍ਰੰਥ ਸਾਹਿਬ ਵਿੱਚ ਜਗਤ ਗੁਰੂ ਨੇ, ਇਸ ਲੈਵਲ 'ਤੇ ਇਸ ਜਗਤ ਗੁਰੂ ਦੇ ਨਾਲ ਜਿਵੇਂ ਪੰਜਾਬ ਦੇ ਹਿੰਦੂ ਨੇ, ਪੰਜਾਬ ਦੇ ਮੁਸਲਮਾਨ ਨੇ, ਪੰਜਾਬ ਦੇ ਸਿੱਖਾਂ ਨੇ, ਪੰਜਾਬ ਦੇ ਟ੍ਰਾਈਬਲਿਸਟ ਨੇ ਰੱਜ ਕੇ ਗੁਰੂ ਨਾਨਕ ਸਾਹਿਬ ਨੂੰ ਪਿਆਰ ਕੀਤਾ, ਸਾਨੂੰ ਇਹ ਸੋਚਣਾ ਪਊ ਕਿ ਅਸੀਂ ਉਸ ਤਰੀਕੇ ਨਾਲ ਰੱਜ ਕੇ ਕਿਵੇਂ ਪਿਆਰ ਕਰੀਏ ਗੁਰੂ ਨੂੰ, ਕਿਉਂਕਿ ਐਕਚੁਅਲੀ ਐਵਰੀਥਿੰਗ ਇਜ਼ ਡਾਊਨ ਟੂ ਦੈਟ, ਐਵਰੀ ਰਿਲੇਸ਼ਨਸ਼ਿਪ ਇਜ਼ ਡਾਊਨ ਟੂ ਦੈਟ। ਅਤੇ ਜਿਹੜੀਆਂ ਮੈਂ ਗੱਲਾਂ ਕਰ ਰਿਹਾ ਸੀ, ਇਸ ਤਰ੍ਹਾਂ ਦੀਆਂ ਕੋਸ਼ਿਸ਼ਾਂ ਸਿੱਖ ਰਿਸਰਚ ਇੰਸਟੀਟਿਊਟ ਵਿੱਚ ਕਰਦੇ ਰਹਿੰਦੇ ਹਾਂ ਕਿ ਇਹ ਜਿਹੜਾ ਗੁਰੂ ਨਾਨਕ ਦਾ ਆਈਡੀਆ ਹੈਗਾ, ਜਿਹੜੀਆਂ ਗੱਲਾਂ ਮੈਂ ਕਰਕੇ ਹਟੇ ਹਾਂ, ਇਹ ਬੱਚਿਆਂ ਨੂੰ ਕਿਵੇਂ ਦੱਸੀਆਂ ਜਾਣ, ਅਡਲਟਸ ਨੂੰ, ਪੇਰੈਂਟਸ ਲਈ ਇਹ ਕਿਵੇਂ ਅਪਲਾਈ ਕੀਤੇ ਜਾਣ। ਕੱਲ੍ਹ ਇਹਦੀ ਵਰਕਸ਼ਾਪ ਵੀ ਕੀਤੀ ਸੀਗੀ, ਇਹਦੇ ਬਾਰੇ ਤੁਸੀਂ ਹੋਰ ਜਾਣਕਾਰੀ ਲੈਣੀ ਹੋਵੇ ਥੱਲੇ ਸਾਡਾ ਟੇਬਲ ਵੀ ਲਗੋ, ਉੱਥੇ ਲੈ ਸਕਦੇ ਹੋ। ਬਟ ਦਿਸ ਇਜ਼ ਵਟ ਵੀ ਆਰ ਆਫਟਰ, ਕਿ ਗੁਰੂ ਨੂੰ ਸੁਰਤ ਦੇ ਲੈਵਲ 'ਤੇ, ਪਿਆਰ ਦੇ ਲੈਵਲ 'ਤੇ ਕਿਵੇਂ ਉਹਦੇ ਨਾਲ ਜੁੜੀਏ। ਜੁੜਨਾ ਇਜ਼ ਮੱਚ ਮੋਰ ਇੰਪੋਰਟੈਂਟ, ਕਿਵੇਂ ਜੁੜਨਾ ਹੈਗਾ ਇਟਸ ਅਪ ਟੂ ਯੂ। ਬੜੀਆਂ ਰਾਵਾਂ ਨੇ ਪਿਆਰ ਕਰਨ ਦੀਆਂ, ਜਿਹਨੇ ਪਿਆਰ ਕਰਨਾ ਹੁੰਦਾ ਉਹ ਪੁੱਛਦਾ ਨਹੀਂ ਹੈ ਕਿਵੇਂ ਕਰਾਂ, ਉਹ ਆਪਣੇ ਆਪ ਸ਼ੁਰੂ ਕਰਦਾ ਕਰਨਾ। ਐਂਡ ਦਿਸ ਇਜ਼ ਵਟ ਵੀ ਨੀਡ ਟੂ ਗੋ ਆਫਟਰ, ਕਿ ਗੁਰੂ ਨਾਨਕ ਸਾਹਿਬ ਦੇ ਥੋਟ ਨੂੰ, ਗੁਰੂ ਨਾਨਕ ਸਾਹਿਬ ਨੂੰ ਫੀਲ ਕਰਨ ਦੇ ਲਈ, ਉਹਨਾਂ ਦੀ ਵਿਕਟਰੀ ਨੂੰ, ਉਹਨਾਂ ਦੇ ਅਮੇਜ਼ਮੈਂਟ ਨੂੰ, ਉਹਨਾਂ ਦੀ ਗ੍ਰੇਸ ਨੂੰ, ਉਹਨਾਂ ਦੀ ਹੋਮਲੀਨੈਸ ਨੂੰ ਜੇ ਉਹ ਫੀਲ ਕਰਨਾ ਹੈਗਾ, ਤਾਂ ਇਹਨਾਂ ਜਿਹੜੇ ਕੁਛ ਗੱਲਾਂ ਕਰਕੇ ਹਟਾ, ਇਹਨਾਂ ਵੱਲ ਜ਼ਰੂਰ ਤਵੱਜੋ ਦਿਓ। ਜੇ ਤੁਸੀਂ ਆਲਰੇਡੀ ਇਹ ਸਭ ਕੁਛ ਕਰ ਰਹੇ ਹੋ, ਦੈਨ ਇਗਨੋਰ ਵਟ ਆਈ ਹੈਵ ਸੈਡ, ਕਿਉਂਕਿ ਗੁਰੂ ਗ੍ਰੰਥ ਸਾਹਿਬ 'ਚ ਹੀ ਆਇਆ, ਤਿੰਨ ਕੋ ਕਿਆ ਉਪਦੇਸੀ ਹੈ ਜਿਨ ਗੁਰੂ ਨਾਨਕ ਦੇਓ। ਇਹਨਾਂ ਸ਼ਬਦਾਂ ਨਾਲ ਦਾਸ ਖੇਮਾ ਦਾ ਜਾਚਕ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।